हेलो। हेलो हाँ जी, कौन बोल रहे जी? हरजीत सिंह बोल रहा न्यूयॉर्क से। हाँ हाँ जी जी हाँ भाई जी, साहब, थोड़ा हाँ उच्ची बोलना जी। जी, तुसी टीवी दी आवाज बंद करके गल करो साडे नाल, टीवी दी आवाज बंद करो। हेलो। हाँ जी, लंबा हाँ जी बोलो ये जरा दर्शन सिंह जी कह रहे थे, जी। इसने जो लफ्ज कहे ने जो राम रहीम ने कही सी वो तो कुछ भी नहीं। फिर ना जी ना, वो ते साधु है, मुकाबले जो इन्हें लफ्ज वर दिते दुनिया च अज तक किसी ने नहीं वरते है। राम रहीम नु बेचारे नु अजे तक घरीसते फिरदे ने। हाँ जी जिहड़ी अपनी कुंवर हरमिंदर साहब दी बेटी, उहने इहनां दे बारे इहदे बारे की कुछ कीता? इन्हों ने दो हुक्मनामे ते कीते पर उहदा असर नहीं होया, तां करके शायद इत्थे तक नौबत पहुंची है। चलो पहरावा ही पाया सी ना, जी इसने की कुछ किन्ने लफ्ज़ ने ते एक कोई माड़ा ही किन्ना लैंदे ने। बंदा होवे सुंदा होवे तो ओहदा खून खोलदा की गल, बाकी जिहड़े अपने आम जनता दे विच कहिंदे कोई बब्बर खालसा वाला जी, कोई फलाना खालसे वाले ने, कोई जी कई ने खालसे, वो कित्थे किन्ने होणा। ठीक है भाई साहब, बहुत बहुत धन्यवाद तुहाडे विचारां दा, थैंक यू, सत श्री अकाल। हेलो। हेलो। हाँ जी, हाँ जी, वाहिगुरु जी खालसा वाहिगुरु फतेह। वाहिगुरु जी की फतेह। हाँ जी, मैं हाँ जी हाँ हाँ जी, हाँ जी, जी, मैं आवाज कट कर लवा टीवी दी। बंद कर दियो हाँ जी, करती बंद। वाहिगुरु जी। खालसा वाहिगुरु फतेह। मैं सतनाम सिंह समरा बोल रहा हूँ बफलो तो। हाँ जी भाई साहब, मैं लांबा साहब नाल इकदमी गल कीती सी कि मैनू अपना एक पर्सनल फोन दिओ। इहनां दा इक टोला बहुत वड्डा बणिआ आ, जिहड़े कि सारिआं दा इह प्रचार, इत्थे गुरुद्वारे विच वी बंदे इह प्रचार करके गए आ कित्थे जी? ते बफलो विच। अच्छा जी, अच्छा ते मैं ये दसना चाहुंदा सी कि मेरे को तो ईमेल तो मैं कर नहीं सकदा, मैनूं आउंदी नहीं किद्दां करनी किद्दां नहीं करनी। मैं तुहानूं ये दसना चाहुंदा सी उस दिन वी, जी, इह तां मत्थे रंगड़ तों वी घट नहीं हैगे। ये तो बड़ी हैरानगी कोल गल है जी। ये तो हुण जिहड़े इन्हां दे पाशक ने वो सुन लैण वो की कह रहे ने साडे गुरु बारे हाँ जी, जी। बहुत बहुत धन्यवाद तुहाडा भाई साहब, थैंक यू। हेलो, हेलो, सत श्री अकाल जी। सत श्री अकाल, कौन बोल रहे जी? थोड़ी उच्ची आवाज बोलो। हाँ जी, मैं जी टेक्सस तो बोल रहा हूँ, अमरदीप सिंह मेरा नाम। हाँ जी, हाँ अपना ताड़ा सुन रहा सी प्रोग्राम। टीवी दी आवाज बंद करो। हाँ जी, ते वो दर्शन सिंह बारे तुम कह रहे थे, ये कोई नवी गल नहीं कि पहले दिनों यही तो बोलता सीगा। नहीं, ये हुण बोलिया जी, इन्ना कुछ हुण बोलिया, इस तो पहले कदी ऐसे लफ्ज नहीं सुने सी। वास्ते इन्ने बंदे ने कभी भी भला नहीं सोचा, पहला इन्ने मुंडे भरवाए अपने पंजाब दे, ते हुण ये दूजे बन्ने चल पिया कि गुरु महाराज दी। देखो कि मैं तो हैरान हाँ कि जेड़े लोग उत्थे बैठे एकदा सुन के जां निके निके बच्चे दे सामने वो किहो जी कथा कर रहा सीगा। ये भी गल हैरानगी है जी, संगत चुप रही है, वो समझ दे के पता नहीं असी कुछ कहन जोगे है कि नहीं, एक दूजा नाल उन्होंने नहीं विखा रहे इन्फॉर्मेशन ही नहीं। तो उहदे नाल निके निके बच्चे बैठे होए आ, ते को केड़ी गल दी गल कर रहा सीगा। भाई साहब, उन्हें जो कुछ होर किया है ना, हाँ वो जी, ऐसे लफज है जिहड़े असी इत्थे टीवी ते दिखा नहीं सकते, बोल नहीं सकते, लिख नहीं सकते। तां इक्को अगर कोई अगर कुफर दी इंतहा है तां वो इस मूंहों जिहड़ी उत्थे होई है और गुरु ग्रंथ साहिब की हाजरी दे विच जिहड़ी है वह की है, और शरेआम झूठ बोल के, और केवल इत्थे ही नहीं, ਉਹਦੇ ਵਿੱਚ ਉਹਨਾਂ ਨੂੰ ਜਿੰਨਾ ਬੰਦਿਆਂ ਨੇ ਜਾਂ ਜਿਹੜੀ ਫੈਮਿਲੀ ਨੇ ਉਹਨੂੰ ਸੱਦਿਆ। ਨਹੀਂ, ਗੁਰਦੁਆਰਾ ਸਾਹਿਬ ਹੈ ਜੀ, ਸਿੰਘ ਸਭਾ ਗੁਰਦੁਆਰਾ ਸਾਹਿਬ ਰਾਚੈਸਟਰ ਦੇ ਵਿੱਚ। ਹਾਂਜੀ, ਪਰ ਉਹਨਾਂ ਵਾਸਤੇ ਵੀ ਆਪਾਂ ਨੂੰ ਸੋਚਣਾ ਚਾਹੀਦਾ ਕਿ ਉਹ ਕਿਹੜੀ ਗੱਲੋਂ ਸੱਦ ਰਹੇ ਉਹਨੂੰ। ਜੀ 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 ਹਾਂਜੀ, ਇਕੱਲੇ ਪ੍ਰੋਫੈਸਰ ਦਾ ਨਹੀਂ, ਉਹਦਾ ਵੀ ਉਹਨਾਂ ਦਾ ਵੀ ਕਸੂਰ ਆ। ਠੀਕ ਹੈ ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਥੈਂਕ ਯੂ। ਹੈਲੋ। ਹੈਲੋ, ਹਾਂ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੇਬੀ ਜੀ, ਕੌਣ ਬੋਲ ਰਹੇ ਜੀ? ਮੈਂ ਮਨਜੀਤ ਬੋਲਦੀ ਹਾਂ। ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਕੀ ਭੈਣ ਜੀ, ਦੱਸੋ ਕੀ ਤੁਹਾਡਾ ਸੁਨੇਹਾ? ਜੋ ਇਹਨਾਂ ਨੇ ਕਿਹਾ, ਪਹਿਲਾਂ ਤਾਂ ਪ੍ਰੋਫੈਸਰ ਵੀ ਕਹਾਣ ਦਾ ਇਹ ਹੱਕਦਾਰ ਨਹੀਂ ਹੈਗੇ, ਹਾਂ ਜੀ, ਔਰ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੀ ਸਿੱਖੀ ਲਈ ਆਪਣਾ ਸਾਰਾ ਆਰ ਪਰਿਵਾਰ ਬਾਰ ਦਿੱਤਾ, ਹਾਂ ਜੀ, ਤੇ ਹਿੰਦੂ ਵੀਰ ਵੀ ਸਾਡੇ ਮੰਨਦੇ ਆ। ਹਾਂ ਜੀ, ਹਾਂ ਅਗਰ ਜੀ, ਗੁਰੂ ਗੋਬਿੰਦ ਸਿੰਘ ਜੀ ਇੱਥੇ ਨਾ ਆਉਂਦੇ ਤੇ ਇੱਥੇ ਅੱਲਾਹੁ ਦੇ ਨਾਅਰੇ ਲੱਗਣੇ ਸੀ, ਹਾਂ ਜੀ, ਤੇ ਅੱਜ ਉਹਨਾਂ ਦੇ ਹੋਣ ਕਰਕੇ ਇੱਥੇ ਮੰਦਿਰ ਆ, ਇੱਥੇ ਗੁਰਦੁਆਰੇ ਆ। ਹਾਂ ਜੀ, ਠੀਕ ਆ ਨਾ? ਪਰ ਮੈਨੂੰ ਤਾਂ ਲੱਗਦਾ ਆ, ਚਲੋ ਮੈਂ ਵੀ ਲਫ਼ਜ਼ ਹੁਣ ਯੂਜ਼ ਕਰਨ ਲੱਗੀ ਆ, ਇਹ ਪ੍ਰੋਫੈਸਰ ਨੀ ਕਿਤੇ ਆਪਣੀ ਹੱਡ ਬੀਤੀ ਤਾਂ ਨੀ ਸੀ ਸੁਣਾਉਂਦੇ?
ਇਹਦੇ ਬਾਰੇ ਅਸੀਂ ਕੁਛ ਕਹਿ ਨਹੀਂ ਸਕਦੇ, ਪਰ ਅਸੀਂ ਤਾਂ ਇਹਨਾਂ ਦਾ ਬਹੁਤ ਮਾਣ ਕਰਦੇ ਜਿੱਦਾਂ ਦਾ ਕੀਰਤਨ ਕਰਦੇ ਸੀ, ਪਰ ਹੁਣ ਉਹ ਗੱਲ ਰਹੀ ਨਹੀਂ ਲੱਗਦਾ। ਮੈਨੂੰ ਤਾਂ ਲੱਗਦਾ ਕਿਤੇ ਇਹਨਾਂ ਦੀ ਆਪਣੀ ਹੱਡ ਬੀਤੀ ਹੋਣੀ ਆ, ਇਹਨਾਂ ਦੀ ਦਾੜੀ ਫੜੀ ਹੋਣੀ ਕਿਸੇ ਨੇ, ਤੇ ਉੱਥੇ ਦਾੜੀ ਫੜਾ ਕੇ ਤੇ ਇਹ ਕਰਤੂਤ ਕੀਤੀ ਇਹਨਾਂ ਨੇ। ਭੈਣ ਜੀ, ਆਪ ਜੀ ਦੇ ਜੋ ਵੀ ਕਮੈਂਟਸ ਆਇਆ, ਧੰਨਵਾਦ ਤੁਹਾਡਾ, ਤੇ ਆਪ ਜੀ ਇਸ ਤੇ ਡੂੰਘੀ ਤਰ੍ਹਾਂ ਵਿਚਾਰ ਕਰੋ। ਮਹਾਰਾਜ ਜੀ ਇਹ ਗੱਲ ਨਹੀਂ ਕਦੀ ਵੀ ਕਰਦੇ, ਉਹਨਾਂ ਦੇ ਸਿੱਖੀ ਤੇ ਚੱਲੇ, ਅੱਜ ਸਾਡੇ ਸਿਰ ਦੇ ਉੱਤੇ ਪਗੜੀ ਆ ਔਰ ਸਾਡੇ ਸਿਰ ਤੇ ਚੁੰਨੀਆਂ ਆ। ਹਾਂਜੀ ਹਾਂਜੀ। ਔਰ ਗੁਰੂ ਮਹਾਰਾਜ ਜੀ ਇਹੋ ਜਿਹੀ ਗੱਲ ਕਰਦੇ ਤਾਂ ਆਪਣਾ ਆਰ ਪਰਿਵਾਰ ਕਿਉਂ ਵਿਛੋੜਦੇ? ਬਿਲਕੁਲ ਠੀਕ ਆ ਨਾ, ਬਿਲਕੁਲ ਸਹੀ ਗੱਲ। ਇਹ ਬੰਦੇ ਦੀ ਆਪਣੀ ਹੱਡ ਬੀਤੀ ਆ, ਔਰ ਮੈਨੂੰ ਤੇ ਲੱਗਦਾ ਜੋ ਸਜ਼ਾ ਇਸ ਇਨਸਾਨ ਨੂੰ ਦੇਣੀ ਚਾਹੀਦੀ ਦੇਣੀ ਚਾਹੀਦੀ ਆ। ਚਲੋ ਭੈਣ ਜੀ, ਜਿਹੜੇ ਬੈਠੇ ਨੇ ਉੱਥੇ ਸੈਂਟਰ 'ਚ ਅਕਾਲ ਤਖ਼ਤ ਸਾਹਿਬ, ਉਹਨਾਂ ਕੋਲ ਸਿਨੇਹਾ ਪਹੁੰਚ ਰਿਹਾ ਤੇ ਉਹ ਜ਼ਰੂਰ ਇੱਥੇ ਕੁਛ ਨਾ ਕੁਛ ਕਰ। ਇਹ ਤਾਂ ਜਿੱਦਾਂ ਕਹਿੰਦੇ ਹੁੰਦੇ ਖੂਨ ਖੋਲਣ ਵਾਲੀ ਗੱਲ ਆ, ਬੰਦਾ ਇਨਸਾਨ ਬੁਰੇ ਸ਼ਬਦ ਆਪਣੇ ਮੂੰਹ ਕਹਿ ਨਹੀਂ ਸਕਦਾ, ਪਰ ਇਸ ਇਨਸਾਨ ਨੇ ਜੋ ਕੀਤਾ, ਜੋ ਬੱਚੇ ਜਾਂ ਜੋ ਵੀ ਉੱਥੇ ਸੁਣਦੇ ਸੀ ਉਹਨਾਂ ਨੇ ਸੁਣ ਕਿੱਦਾਂ ਲਿਆ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਥੈਂਕ ਯੂ। ਹੈਲੋ ਹੈਲੋ, ਹਾਂਜੀ ਕੌਣ ਜੀ? ਹੈਲੋ ਹੈਲੋ, ਤੁਸੀਂ ਲਾਈਨ ਤੇ ਹੋ, ਕੌਣ ਬੋਲ ਰਹੇ ਜੀ? ਹਾਂਜੀ, ਕਿੱਥੋਂ ਭੈਣ ਜੀ? ਜੀ ਨਿਊਯਾਰਕ ਤੋਂ। ਮੈਨੂੰ ਪੁੱਛਣਾ ਸੀ ਕਿ ਮੁੱਦਾ ਕਰਦੇ ਆ। ਹਾਂਜੀ ਹੈਲੋ ਹੈਲੋ, ਖਾਲਸਾ ਵਾਹਿਗੁਰੂ ਜੀ। ਲੰਬਾ ਸਾਹਿਬ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਜਿਹੜਾ ਇਹ ਲੈ ਕੇ ਆਏ ਆਪਣਾ ਜੀਡੀਏ ਜੋ ਦਿਖਾਲੀ ਆ ਸੰਗਤ ਨੂੰ, ਲੋਕਾਂ ਨੂੰ ਜਾਣੂ ਕਰਾਇਆ ਇਹਦੇ ਬਾਰੇ, ਬਹੁਤ ਤਕੜਾ ਇਹ ਉੱਦਮ ਕਿਹਾ ਜਾ ਸਕਦਾ। ਤੇ ਜੋ ਕੁਛ ਬੀਬੀ ਨੇ ਕਿਹਾ ਉਹ ਵੀ ਬੜੀ ਸਹੀ ਗੱਲ ਆ ਗਈ, ਤੇ ਸਮਝ ਨਹੀਂ ਆਉਂਦਾ ਵੀ ਲੋਕ ਕਿੱਦਾਂ ਘੱਟ ਕੇ ਸੁਣੀ ਗਏ ਉਹਦੇ। ਤੁਹਾਡੇ ਕੋਲੋਂ ਸੁਣ ਕੇ ਦੋ ਤਿੰਨ ਗੱਲਾਂ ਮੈਨੂੰ ਆ ਗਈਆਂ ਹੁਣੇ, ਮਤਲਬ ਸਾਡਾ ਪ੍ਰੋਗਰਾਮ ਸੁਣਦੇ ਵੀ ਕਿੱਦਾਂ ਲੋਕ ਸੁਣੀ ਗਏ ਲੋਕਾਂ ਨੂੰ, ਮਤਲਬ ਸੁਣ ਕੇ ਆਹ ਗੱਲ ਖੂਨ ਖੋਲਦਾ ਵੀ ਮਤਲਬ ਕਿੱਦਾਂ ਬੋਲ ਗਿਆ ਇਹੋ ਜਿਹੇ ਬੰਦੇ ਨੂੰ, ਮਤਲਬ ਕਿੱਦਾਂ ਸੰਗਤਾਂ ਬੁਲਾ ਰਹੀਆਂ, ਮਤਲਬ ਬੈਠ ਕੇ ਕੀ ਉਹ ਸੰਗਤ ਕਰੀ ਆ ਉਹ ਵੀ ਇਹਦੇ ਨਾਲ ਰਲੀ। ਚਲੋ ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ। ਗੱਲ ਕੀਤੀ ਹੋਣੀ, ਇਹ ਤੇ ਬਹੁਤ ਹੀ ਅਫਸੋਸਨਾਕ ਹੈ ਔਰ ਮਨ ਭਰਿਆ ਹੋਇਆ ਜੋ ਪੁੱਛੇ ਸੁਣ ਕੇ, ਕੋਈ ਸੁਣ ਨਹੀਂ ਸਕਦਾ, ਮਤਲਬ ਥੋੜੀ ਨਹੀਂ ਬਹੁਤ ਜ਼ਿਆਦਾ ਅਫਸੋਸਨਾਕ। ਜੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਭਾਵਨਾਵਾਂ ਦਾ। ਹੈਲੋ ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਬਾ ਸਾਹਿਬ ਜੀ, ਜੀ ਭਾਈ ਸਾਹਿਬ, ਮੈਂ ਮਨਜੀਤ ਸਿੰਘ ਬੋਲਦਾ ਜੀ, ਪੈਨਸਿਲਵੇਨੀਆ ਤੋਂ। ਹਾਂਜੀ ਭਾਈ ਸਾਹਿਬ, ਅਸੀਂ ਵੀ ਤੁਹਾਡਾ ਪ੍ਰੋਗਰਾਮ ਸੁਣਦੇ ਰਹੀਦਾ ਜੀ। ਅੱਜ ਜਿਹੜੀ ਇਹ ਦਰਸ਼ਨ ਪ੍ਰੋਫੈਸਰ ਸਾਹਿਬ ਨੇ ਜੋ ਗੱਲ ਕਹੀ ਆ ਨਾ, ਇਹ ਮੈਨੂੰ ਤਾਂ ਲੱਗਦਾ ਇਹਦੇ ਨਾਲ ਉਹ ਭੈਣ ਜੀ ਹੁਣਾਂ ਦਾ ਸਵਾਲ ਠੀਕ ਆ ਵੀ ਇਹਦੇ ਨਾਲ ਖੁਦ ਬੀਤੀ ਇਹ ਗੱਲ ਆ ਕਿ ਜਿਹੜਾ ਇਹ ਮਹਾਰਾਜ ਦੇ ਬਲੇਮ ਆ ਰਿਹਾ ਨਾ, ਇਹ ਆਪਣੇ ਮਹਾਰਾਜ ਨੇ ਸਾਡੀ ਖਾਤਰ ਕੁਰਬਾਨੀਆਂ ਦਿੱਤੀਆਂ, ਇਹ ਆਪਣੇ ਮੁੰਡੇ ਨੂੰ ਇੱਕ ਆਪਣੇ ਸਿੱਖ ਕੌਮ ਦੀ ਖਾਤਰ ਕੁਰਬਾਨੀ ਲਪੇਜ ਦੇਵੇ, ਤਾਂ ਅਸੀਂ ਮੰਨ ਸਕਦੇ ਹਾਂ ਵੀ ਵਾਕਿਆ ਇਹ ਗੱਲ ਕਹਿਣ ਦੇ ਯੋਗ ਹੈ। ਇਹਨੂੰ ਇਸ ਬੰਦੇ ਨੂੰ ਇਹੋ ਜਿਹੀ ਸਜ਼ਾ ਲੱਗਣੀ ਚਾਹੀਦੀ ਹੈ ਨਾ ਜਿਹੜੀ ਕਿਸੇ ਨੂੰ ਨਾ ਮਿਲੀ ਹੋਵੇ। ਇਹ ਜਿੰਨੇ ਜਿੰਨੇ ਇਹ ਬੈਠੇ ਆ ਨਾ ਆਪਣੇ ਆਪ ਨੂੰ ਪਰਮਾਤਮਾ ਸਮਝਦੇ ਆ, ਇਹ ਸਭ ਗਲਤ ਆ ਜੀ। ਇਹ ਫੈਸਲਾ ਜੀ ਸੰਗਤ ਦਾ ਹੈ, ਸਾਡੀ ਜੋ ਡਿਊਟੀ ਸੀ ਆਪ ਅੱਗੇ ਲਾਂਬਾ ਜੀ ਨੇ ਉਹ ਸਾਰਾ ਕਿੱਸਾ ਜੋ ਕਿ ਰੋਚੈਸਟਰ ਵਰਤਿਆ ਉਹਨਾਂ ਨੇ ਹੀ ਦੱਸਿਆ ਇਹਨਾਂ ਨੂੰ ਵੀ ਇਹ ਕਿਹਾ ਗਿਆ ਜੀ। ਪਰਮਾਤਮਾ ਦੀ ਕੁਰਬਾਨੀ ਨਾਲ ਇਹ ਸਜੀ ਆ। ਬਿਲਕੁਲ ਠੀਕ ਹੈ, ਬਹੁਤ ਬਹੁਤ ਧੰਨਵਾਦ।